ਤਾਂ ਜੀ ਦੋਸਤੋ, ਸਿੱਧੂ ਮੂਸੇ ਵਾਲੇ ਦੇ ਰੀ ਬਰਥ ਗਾਣੇ ਦੇ ਬਾਰੇ ਇੱਕ ਅਪਡੇਟ ਨਜ਼ਰ ਆ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਦੋਸਤੋ, ਰੀ ਬਰਥ ਗਾਣੇ ਦੇ ਆਉਣ ਬਾਰੇ ਇੱਕ ਅਪਡੇਟ ਨਜ਼ਰ ਆ ਰਹੀ ਹੈ। ਤਾਂ ਦੋਸਤੋ, ਆਪਾਂ ਤੁਹਾਨੂੰ ਇਸ ਅਪਡੇਟ ਬਾਰੇ ਜਾਣੂ ਕਰਵਾਵਾਂਗੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਉੱਤੇ ਪਹਿਲੀ ਵਾਰ ਆ ਰਹੇ ਹੋ ਅਤੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਮੂਸ ਟੇਪ ਦੇ ਖਤਮ ਹੋਣ ਤੋਂ ਬਾਅਦ ਦੋਸਤੋ, ਸਿੱਧੂ ਮੂਸੇ ਵਾਲੇ ਨੇ ਆਪਣੇ ਕਈ ਨਵੇਂ ਪ੍ਰੋਜੈਕਟਾਂ ਦੀ ਅਨਾਊਂਸਮੈਂਟ ਕਰ ਦਿੱਤੀ ਸੀ। ਨਾਲ ਹੀ ਦੋਸਤੋ, ਮੂਸ ਟੇਪ ਡਿਲੈਕਸ ਦੀ ਵੀ ਅਨਾਊਂਸਮੈਂਟ ਕਰ ਦਿੱਤੀ ਸੀ। ਅਸੀਂ ਦੋਸਤੋ, ਦੱਸਿਆ ਜਾ ਰਿਹਾ ਸੀ ਕਿ ਮੂਸ ਟੇਪ ਡਿਲੈਕਸ ਦੇ ਵਿੱਚ ਰੀਬਰਥ ਗਾਣਾ ਵੀ ਹੈ। ਤਾਂ ਦੋਸਤੋ, ਆਪਾਂ ਤੁਹਾਨੂੰ ਦੱਸ ਦਈਏ ਕਿ ਰੀਬਰਥ ਗਾਣੇ ਦੀ ਵੀਡੀਓ ਦੇ ਨਾਲ ਹੀ ਮੂਸ ਟੇਪ ਡਿਲੈਕਸ ਐਲਬਮ ਦੇ ਵਿੱਚ ਸਿੱਧੂ ਮੂਸੇ ਵਾਲੇ ਦਾ ਰੀਬਰਥ ਗਾਣਾ ਜੋ ਆਵੇਗਾ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ, ਸੁਣਨ ਵਿੱਚ ਇੱਕ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਰੀਬਰਥ ਗਾਣੇ ਦਾ ਮਿਊਜ਼ਿਕ ਹੈ ਜੋ ਬਹੁਤ ਹੀ ਹਾਈ ਲੈਵਲ 'ਤੇ ਕੀਤਾ ਗਿਆ ਹੈ। ਤਾਂ ਦੋਸਤੋ, ਆਪਾਂ ਤੁਹਾਨੂੰ ਇਸ ਦੇ ਬਾਰੇ ਜਿਵੇਂ ਕੋਈ ਹੋਰ ਅਪਡੇਟ ਮਿਲੇਗੀ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਅਪਡੇਟਾਂ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।